ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸਨੇਰ। ਆਪਾਂ ਪਹੁੰਚੇ ਹਾਂ ਜੀ ਜਿਮ ਕਾਰਪੋਰੇਟ ਪਾਰਕ ਦੇ ਵਿੱਚ, ਜੋ ਕਿ ਉੱਤਰਾਖੰਡ ਦੇ ਵਿੱਚ ਹੈ, ਰਾਮਨਗਰ ਤੋਂ ਦੇ ਬਿਲਕੁਲ ਨੇੜੇ ਅਤੇ ਨੈਨੀਤਾਲ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਆਉਂਦਾ ਹੈ। ਜਦੋਂ ਤੁਸੀਂ ਇਹਦੇ ਅੰਦਰ ਜਾਓਗੇ ਤਾਂ ਤੁਹਾਨੂੰ ਇੱਕ ਗ੍ਰੀਨ ਕਲਰ ਦੀ ਜਿਹੜੀ ਜੈਫਸੀ ਹੈ ਨਾ, ਉਹ ਲੈ ਕੇ ਜਾਣੀ ਪੈਂਦੀ ਹੈ ਰੈਂਟ 'ਤੇ। ਅੰਦਰ ਇੰਨੀ ਕੁ ਜ਼ਿਆਦਾ ਕੁਦਰਤ ਨੇ ਰਹਿਮਤ ਕੀਤੀ ਆ ਕਿ ਬਹੁਤ ਹੀ ਸੋਹਣਾ ਅਤੇ ਅਦਭੁਤ ਨਜ਼ਾਰੇ ਨੇ ਦੇਖਣ ਨੂੰ ਮਿਲਦੇ। ਜਿਵੇਂ ਜਿਵੇਂ ਤੁਹਾਡੀ ਜਿਪਸੀ ਅੰਦਰ ਜਾਏਗੀ, ਉਵੇਂ ਉਵੇਂ ਹੀ ਜਿਹੜੇ ਜੀਪ ਹਿਰਨ ਵਗੈਰਾ ਨੇ ਰੋਜ਼ ਨੇ, ਉਹ ਤੁਹਾਡੇ ਕੋਲ ਰੋਡ ਦੇ ਉੱਪਰ ਆਉਣਗੇ। ਬਾਂਦਰ ਵਗੈਰਾ, ਭਾਲੂ ਨੋਰਮਲੀ ਉੱਥੇ ਮਿਲ ਜਾਂਦੇ ਆ। ਆਪਾਂ ਹੁਣ ਸੁਬਹਾ ਸੁਬਹਾ ਗਏ ਹਾਂ, ਉਹ ਦੇਖੋ ਜੀ ਸ਼ੇਰ ਜਾ ਰਹੇ ਨੇ। ਆਪਾਂ ਜ਼ਿਆਦਾ ਰੌਲਾ ਨਹੀਂ ਪਾ ਰਹੇ ਕਿਉਂਕਿ ਉਹ ਬੜੀ ਮਸਤ ਹੋਈ ਚਾਲ ਦੇ ਨਾਲ ਅੱਗੇ ਨੂੰ ਨਿਕਲ ਰਹੇ ਨੇ, ਕਿਉਂਕਿ ਸਾਡਾ ਗਾਈਡ ਵੀ ਸਾਨੂੰ ਬੜੇ ਸਲੀਕੇ ਦੇ ਨਾਲ ਗਾਈਡ ਕਰ ਰਿਹਾ ਹੈ। ਗਾਈਡ ਕਹਿੰਦਾ ਵੀ ਜਦ ਤੱਕ ਤੁਸੀਂ ਇਹਨਾਂ ਜਾਨਵਰਾਂ ਨੂੰ ਕੁਛ ਨਹੀਂ ਕਹਿੰਦੇ, ਇਹ ਤੁਹਾਨੂੰ ਕੁਛ ਵੀ ਕਹਿਣਗੇ ਨਹੀਂ, ਪਰ ਫਿਰ ਵੀ ਇੱਕ ਮਨ ਦੇ ਵਿੱਚ ਭੈ ਔਰ ਡਰ ਲੱਗਾ ਰਹਿੰਦਾ ਹੈ। ਸਾਨੂੰ ਦੇਖ ਕੇ ਇੱਕਦਮ ਸ਼ੇਰ ਰੁਕ ਗਿਆ ਸੀ। ਉਹ ਦੇਖੋ ਭੱਜ ਕੇ ਇੱਕ ਜਾਨਵਰ ਇੰਨੀ ਜਲਦੀ ਨਿਕਲਿਆ ਕਿ ਪਤਾ ਵੀ ਨਹੀਂ ਲੱਗਾ। ਉਹ ਸ਼ੇਰ ਬੜੀ ਠਰਮੀ ਹੋਈ ਚਾਲ ਦੇ ਨਾਲ ਅੱਗੇ ਨੂੰ ਵੱਧ ਰਿਹਾ ਹੈ, ਨਾਲੇ ਦੇਖ ਰਿਹਾ ਹੈ। ਅਸੀਂ ਕਾਫੀ ਦੂਰ ਹਾਂ, ਕੈਮਰੇ ਦਾ ਕਾਫੀ ਜ਼ੂਮ ਕਰਨਾ ਪਿਆ। ਪਾਣੀ ਦੇ ਵਿੱਚ ਵੜਿਆ ਹੈ ਔਰ ਪਾਣੀ 'ਚੋਂ ਨਿਕਲਦੇ ਸਾਰ ਹੀ ਦੂਸਰੇ ਬੰਨੇ ਚਲਿਆ ਗਿਆ। ਮਤਲਬ ਤੁਸੀਂ ਕੋਸ਼ਿਸ਼ ਇਹ ਕਰਨਾ ਪੂਰੀ ਸੇਫਟੀ ਦੇ ਨਾਲ ਦੂਰੋਂ ਹੀ ਇਹਨਾਂ ਨੂੰ ਦੇਖਣਾ, ਨੇੜੇ ਨਹੀਂ ਜਾਣਾ, ਕਿਉਂਕਿ ਜਦ ਤੱਕ ਤੁਸੀਂ ਕੁਛ ਨਹੀਂ ਜਾਨਵਰਾਂ ਨੂੰ ਕਹੋਗੇ, ਇਹ ਤੁਹਾਨੂੰ ਕੁਛ ਨਹੀਂ ਬੋਲਣਗੇ। ਪਰ ਆਪਣੀ ਸੇਫਟੀ ਆਪਣੇ ਹੱਥ, ਆਪਾਂ ਦੂਰ ਹੀ ਰਹਿਣਾ ਇਹਨਾਂ ਤੋਂ। ਹੁਣ ਉਸੇ ਨਦੀ ਦੇ ਰਾਹੀਂ ਹਾਥੀਆਂ ਦਾ ਝੁੰਡ ਜਾ ਰਿਹਾ ਹੈ, ਉਹਨਾਂ ਦੇ ਨਾਲ ਇੱਕ ਛੋਟਾ ਜਿਹਾ ਬੱਚਾ ਵੀ ਆ। ਬੜੀ ਆਰਾਮ ਦੇ ਨਾਲ ਜ਼ੂਮ ਵੱਧ ਤੋਂ ਵੱਧ ਕਰ ਰਿਹਾ, ਜਿੰਨੀ ਕੁ ਮੇਰੇ ਫੋਨ ਦੀ ਕੈਪੇਬਿਲਟੀ ਹੈਗੀ ਆ ਉਨੀ ਕੁ ਜ਼ੂਮ ਕਰੀ ਜਾਂਦਾ। ਉਹ ਭੱਜੇ ਜਾਂਦੇ ਆ, ਨਦੀ ਨੂੰ ਪਾਰ ਕਰੀ ਜਾਂਦੇ ਆ ਹਾਥੀ। ਉਹ ਦੇਖੋ ਛੋਟਾ ਜਿਹਾ ਬੱਚਾ ਵੀ ਨਾਲ ਜਾ ਰਿਹਾ ਹੈ। ਓਪੋ A9 2020 ਫੋਨ ਆ ਜੀ ਆਪਣੇ ਕੋਲ, ਜਿਹਦੇ ਨਾਲ ਵੀਡੀਓ ਰਿਕਾਰਡ ਕੀਤੀ ਸੀ। ਪਰ ਮਨ ਦੇ ਵਿੱਚ ਭੈ ਜਿਹਾ ਆਉਂਦਾ ਇੱਕ ਵੀ ਦੇਖੋ ਉਸੇ ਰਸਤੇ ਪਹਿਲਾਂ ਸ਼ੇਰ ਆਇਆ, ਉਸੇ ਰਸਤੇ 'ਤੇ ਹੁਣ ਦੁਬਾਰਾ ਹਾਥੀ ਜਾ ਰਹੇ ਨੇ। ਮਨ ਨੂੰ ਫੀਲ ਵੀ ਹੁੰਦਾ, ਪਰ ਇੱਕ ਜੰਗਲ ਹੈ 1180 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੈਗਾ। ਇਹ ਇੰਡੀਆ ਦਾ ਸਭ ਤੋਂ ਵੱਡਾ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਜਿੱਥੇ ਤੁਹਾਨੂੰ ਹਰ ਜੀਵ ਜੰਤੂ ਤਕਰੀਬਨ ਮਿਲ ਹੀ ਜਾਂਦਾ ਦੇਖਣ ਵਾਸਤੇ। ਹਾਥੀ ਆਪਣੀ ਸੁੰਡ ਦੇ ਨਾਲ ਪਾਣੀ ਪੀਂਦੇ ਆ। ਘੁੰਮਦੇ ਹੋਏ ਵਾਪਸ ਆ ਗਏ ਆਪਾਂ ਆਪਣੇ ਕੈਂਪ ਦੇ ਵਿੱਚ। ਹੁਣ ਇੱਥੇ ਸੌਵਾਂਗੇ, ਇੱਥੇ ਹੀ ਬੱਫੇ ਆ ਜਿੱਥੋਂ ਖਾਣਾ ਖਾਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।